बहुत ही सत्कारयोग मीडिया कर्मी तुहाडा सारिआं दा बहुत बहुत धन्नवाद। साडी अज दी प्रैस कॉन्फ्रेंस जिहड़ी पहलां असीं 10-9 नूं प्रैस कॉन्फ्रेंस कीती सी उहदे संबंध विच ही आ। मेरे नाल ने तपिंदर सिंह सोही लीगल एडवाइजर, मनजीत सिंह सिद्धू जी साडे मीडिया एडवाइजर, सरदार कुलवंत सिंह पंडोरी MLA मैलकलां, नरेंद्र सिंह शेरगिल जी जिहड़े मैंबर पार्लीमेंट दी इलैक्शन लड़े नेगे आनंदपुर साहब तों, तलवीर सिंह टोंग अमृतसर तों। अज जिहड़ी बेसिकली जिहड़ी उस दिन असीं कॉन्फ्रेंस प्रैस कॉन्फ्रेंस कीती सी उहदे विच की सीगा कि पंजाब राज जिहड़ा हैगा पंजाब लघु उद्योग ते निर्यात निगम लिमिटेड हैगी आ कारपोरेशन, इहदे विच बहुत वड्डा कपड़ा होया सीगा पलाटां दी वंड नूं लै के। जिहड़े पलाट जिहड़ी जमीन अक्वायर कीती जांदी आ किसानां तों जमीन अक्वायर कीती जांदी आ कि असीं जिहड़े हैगा इह जमीन इस लई अक्वायर कर रहे हां कि इहदे नाल असीं पंजाब दे नौजवानां नूं, पंजाब दे बेरोजगारां नूं असीं जिहड़ी हैगी आ छोटी इंडस्ट्री लाउण लई उत्साहित करांगे ते उस इंडस्ट्री दे विच आम लोग आम जिहड़े हैगे नेगे नौजवान उत्थे इनवैसट करनगे ते आपदा काम कार चलाउणगे ते इंडस्ट्री प्रफुल्लित होगी। पर दूजे पासे होया कि एक बहुत वड्डा कपड़ा पंजाब दे इस विच होया। इहदे विच मैं 10 नूं असीं तुहानूं क्लियर कीता सीगा, उस दिन रिपोर्ट असीं नशर कीती सी जिहड़ी कि 4/4/2019 दी रिपोर्ट सीगी। सो इस रिपोर्ट दे विच जिहड़ा बड़ा स्पष्ट लिखिया गया सीगा कि आ व्यक्ति जिहड़े हैगे नेगे इस रिपोर्ट दे मुताबक दो कसूरवार नेगे। पर बड़े हैरानी दी गल आ कि अज असी उसे दिन की रिपोर्ट सेम डे 10 तारीख नूं उसे दिन राहुल भंडारी की अगवाई दे विच इक कमेटी बनी सीगी, उसने 10 तारीख नूं अपनी फाइंडिंग दित्ती है जिस दिन असी प्रैस कॉन्फ्रेंस कर रहे सीगे। सेम डे इन्हां ने बहुत सारे अधिकारियों नूं क्लीन चिट देती, सिर्फ तो सिर्फ दो अधिकारियों के खिलाफ विभागी कार्रवाई लिखी है, सिर्फ तो सिर्फ विभागी कार्रवाई। वह कौन ने विभागी कार्रवाई अधिकारी? सिर्फ दो अधिकारी ने जिन्हां के खिलाफ उन्होंने लिखा कि विभागी कार्रवाई की जानी बनती है और दूजिया के खिलाफ कोई कार्रवाई नहीं बनती। यह बड़ा हैरानीजनक जिहड़ी मामला सामने आया गा, बड़ी स्पष्ट आ कि इहदे विच की आ विजिलेंस ने की कहा सीगा कि मुकदमा दर्ज किया जाना चाहिए 420, 467, 468, 465। विजिलेंस ब्यूरो पंजाब सरकार की कहती है भी मुकदमा दर्ज करता और फरदर इनकुआरी की लड़ आ, फरदर इनवैसटीगेशन की लड़ आ। पर बड़ी हैरानी की गल आ कि फरदर इनवैसटीगेशन करने की बजाय, फरदर इनकुआरी करने की बजाय, फरदर जी अगे इस जांच को लैके जाने की बजाय पंजाब सरकार ने, राहुल भंडारी जी ने जो बड़े सीनियर ऑफिसर ने, उन्होंने इनू ठंडे बस्ते च पाता और उसनों खत्म करता। की होया कि सिर्फ तो सिर्फ दो अधिकारियों के खिलाफ, सिर्फ दो अधिकारियों के खिलाफ जी है जांच किया, जसविंदर सिंह रंधावा ते जसतेज सिंह, सिर्फ तो सिर्फ दो अधिकारियों के खिलाफ की कहा कि विभागी जांच होनी चाहिए है। जबकि जसविंदर सिंह रंधावा ते सरतेज सिंह, जसविंदर सिंह रंधावा ते सरतेज सिंह, मेरा कहण का भाव आ कि जिन्हें ऑफिसर जिहड़े मेन ऑफिसर से सारे वो छड़ते, जिन्हां दे विच तुहाडी लाइट ज़्यादा पै रही है, जिन्हां दे विच चीफ मैनेजर जिहड़ा हैगा, चीफ मैनेजर सीगा SP सिंह, जसविंदर सिंह रंधावा, अस्टेट अफसर जिहड़ा अमरजीत सिंह कालों, अस्टेट ऑफिसर विजय गुप्ता, दर्शन गुप्ता ते SDO सरतेज सिंह, सिर्फ तो सिर्फ दो अधिकारियों के खिलाफ कार्रवाई की गई, वह भी कही आ विभागी कार्रवाई। जबकि बहुत सारे, एक नवीं गल जी मैं तुम दसन जा रहा, बहुत सारे प्लाट जिहड़े कि इस जांच का विजिलेंस जांच का हिस्सा होने चाहिए सके वो नहीं बने, क्योंकि ये नोडल अफसर कौन सीगा? उही नोडल अफसर सीगा जिहड़ा व्यक्ति इस जांच के आता सीगा, जिहड़ा इस जांच के घेरे च आता सी नोडल अफसर सीगा, उहदा नाम सी SP सिंह। उस करके जिहड़े बहुत सारे प्लाट इस जांच का हिस्सा नहीं बने, जिहड़ी जांच विजिलेंस ब्यूरो ने की सी उस जांच का हिस्सा नहीं बने, जिन्हां विच मैं तुहानूं गिणा दिया प्लाट नंबर D-203, D-204, D-209, F-550, इस तरह के बहुत सारे प्लाट ने जिहड़े हैगे, मैं तुहानूं अलग तो जारी करांगे असीं इहदे प्लाटां बारे। ये जांच का हिस्सा नहीं बने, इन्हां दा मालक कौन आ, ये किहदे हथ ने, की होल्ड किए गए ने, की रखे गए ने, ये किसी ने भी हजे तक ये जांच का हिस्सा नहीं बने। सो इत्थों पता लगता कि जिहड़े प्लांट जांच का हिस्सा बने वो बहुत थोड़े सीगे, जिहड़े प्लांटां ने जांच का हिस्सा बनना चाहिए सीगा वो नोडल अफसर ने, वो नोडल अफसर ने जांच अधिकारी चाहे मान लो जां किसी होर दी गिणी मिती चाल दे अधीन, उन्हां जिहड़े हैगे ने प्लांटां बारे खुलासा नहीं किया। जिहड़ा असीं बार बार कहिंदे आ कि 1500 करोड़ का कपड़ा गा, बिल्कुल इन्हां तों स्पष्ट जापदा कि 1500 करोड़ का नहीं, केस तों भी किते वध के आ। बड़ी एक हैरानी की गल तुहानूं मैं दस दिया, एक खाता नंबर आ, एक खाता नंबर आ पंजाब का, उहदे विचों अर्नेस्ट मनी जिहड़ियां अर्नेस्ट मनी सी अलग अलग प्लाटां की, वक् वक् प्लाटां की अर्नेस्ट मनी इक्को ही खाते चों वक् वक् प्लाटां नहीं पे की गई। वह खाता नंबर किहदा गा? श्री विनय प्रताप सिंह शीना, विनय प्रताप सिंह शीना का खाता नंबर आ। खाता नंबर का नंबर की आ? 001301600003348।
ਇਹ ਖਾਤਾ ਨੰਬਰ ICICI ਬੈਂਕ ਜਿਹੜਾ ਹੈਗਾ ਉਹ ਸੈਕਟਰ 9 ਦੀ ਜਿਹੜੀ ਹੈਗੀ ਆ ਬ੍ਰਾਂਚ ਉਹਦੇ ਸਥਿਤ ਆ ਇੱਕੋ ਹੀ ਖਾਤਾ ਨੰਬਰ ਤੋਂ ਨੰਬਰ ਆਫ ਪਲਾਟ ਬੁੱਕ ਕਰਾਏ ਗਏ ਇੱਥੋਂ ਪਤਾ ਲੱਗਦਾ ਵੀ ਕਿੱਡਾ ਵੱਡਾ ਕਫਲਾ ਪੰਜਾਬ ਦਾ ਇੱਕੋ ਹੀ ਬੰਦਾ ਪੰਜਾਬ ਦਾ ਵੱਖ ਵੱਖ ਜਿਹੜਾ ਹੈਗਾ ਪਲਾਟਾਂ ਲਈ ਅਰਨੈਸਟ ਮਨੀ ਦੇ ਰਿਹਾ ਸੋਰੀ ਜਾਂਚ ਦਾ ਵਿਸ਼ਾ ਸੀ ਇਹ ਵੀ ਟੱਚ ਨਹੀਂ ਕੀਤਾ ਗਿਆ ਇਹ ਬਹੁਤ ਵੱਡਾ ਵਿਸ਼ਾ ਗਾ ਕਿਉਂਕਿ ਇਹ ਪਲਾਟ ਜਿਹੜੇ ਹੈਗੇ ਜੇਕਰ ਕੋਈ ਪਲਾਟ ਇੱਕ ਵਿਅਕਤੀ ਇਹ ਮੰਨ ਲਓ ਇਹ ਵਿਅਕਤੀ ਅਪਲਾਈ ਕਰਦਾ ਗਾ ਇੱਕ ਪਲਾਟ ਲਈ ਰਿਜ਼ਰਵ ਕੈਟਾਗਰੀ ਲਈ ਕਰਦਾ ਜਨਰਲ ਲਈ ਕਰਦਾ NRI ਲਈ ਕਰਦਾ ਸੋ ਉਹਨੂੰ ਕੀ ਕਰਨਾ ਪੈਂਦਾ ਤਾਂ ਉਹਨੂੰ ਆਪਦੇ ਖਾਤੇ 'ਚੋਂ ਪੈਸੇ ਜਮ੍ਹਾਂ ਕਰਾਉਣੇ ਪੈਂਦੇ ਨੇ ਪਰ ਲੇਕਿਨ ਆ ਬੜੀ ਹੈਰਾਨੀ ਦੀ ਗੱਲ ਆ ਕਿ ਇੱਕ ਖਾਤਾ ਧਾਰਕ ਇੱਕੋ ਹੀ ਵਿਅਕਤੀ ਜਿਹੜਾ ਹੈਗਾ ਉਹ ਵੱਖ ਵੱਖ ਲੋਕਾਂ ਲਈ ਵੱਖ ਵੱਖ ਪਲਾਟਾਂ ਦੇ ਲਈ ਜਿਹੜੀ ਹੈਗੀ ਆ ਅਰਨੈਸਟ ਮਨੀ ਆਪਦੇ ਖਾਤੇ 'ਚੋਂ ਪੇ ਕਰਦਾ ਗਾ ਸੋ ਇੱਥੋਂ ਪਤਾ ਲੱਗਦਾ ਕਿ ਜਿਹੜੇ ਅਧਿਕਾਰੀ ਨੇ ਇਹਨਾਂ ਦਾ ਕਿੱਡੀ ਵੱਡੀ ਜਿਹੜੀ ਸਾਜ਼ਿਸ਼ ਰਚੀ ਗਈ ਸੀ ਇਹ ਜਿਹੜਾ ਹੈਗਾ ਮਿਸਟਰ ਬਿਨੇ ਪ੍ਰਤਾਪ ਸਿੰਘ ਛੀਨਾ ਇਹ ਜਸਵਿੰਦਰ ਸਿੰਘ ਰੰਧਾਵਾ ਜਿਹੜਾ ਮੇਨ ਕਿੰਗ ਪਿੰਨ ਆ ਜਿਹਨੂੰ ਪੰਜਾਬ ਸਰਕਾਰ ਨੇ ਮੈਂ ਸਮਝਦਾ ਕਲੀਨ ਚਿੱਟ ਦਿੱਤੀ ਆ ਉਹਦਾ ਮਸੇਰਾ ਭਰਾ ਗਾ ਉਹਦਾ ਮਾਸੀ ਦਾ ਮੁੰਡਾ ਗਾ ਜਿਹਨੂੰ ਕਲੀਨ ਚਿੱਟ ਦਿੱਤੀ ਆ ਉਹਦਾ ਮਾਸੀ ਦਾ ਮੁੰਡਾ ਗਾ ਇੱਥੋਂ ਪਤਾ ਲੱਗਦਾ ਕਿ CM ਹਾਊਸ ਦੇ ਵਿੱਚ ਬੈਠੇ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਜਿਹੜੇ ਹੈਗੇ ਨੇਗੇ ਵੱਡੇ ਆਫੀਸਰ ਕਿਸ ਤਰ੍ਹਾਂ ਵੱਡੇ ਵੱਡੇ ਘਪਲਿਆਂ ਤੇ ਕਿਸ ਤਰ੍ਹਾਂ ਵੱਡੇ ਵੱਡੇ ਜਿਹੜੇ ਪੰਜਾਬ ਵਿੱਚ ਹੋਏ ਫਰਾਡ ਤੇ ਪਰਦਾ ਪਾ ਰਹੇ ਨੇ ਜਦਕਿ ਇਹ ਜਿਹੜੀ ਸਕੀਮਾਂ ਸੀਆਂ ਜਦਕਿ ਜਿਹੜਾ ਪੰਜਾਬ ਲਘੂ ਉਦਯੋਗ ਤੇ ਨਿਰਯਾਤ ਨਿਗਮ ਆ ਇਹ ਪੰਜਾਬ ਦੇ ਨੌਜਵਾਨਾਂ ਲਈ ਬਣਿਆ ਸੀ ਪੰਜਾਬ ਦੇ ਬੇਰੁਜ਼ਗਾਰਾਂ ਲਈ ਬਣਿਆ ਸੀ ਪਰ ਲੇਕਿਨ ਹੁਣ ਕੀ ਬਣ ਗਿਆ ਉਹ ਅਫਸਰ ਸਾਹਾਂ ਦੀ ਇੱਕ ਲੁੱਟ ਦਾ ਅੱਡਾ ਬਣ ਗਿਆ ਕਿ ਪਲਾਟ ਏ ਪਲਾਟ ਇਹਨੂੰ ਅਲਾਟ ਕਰ ਦਿਓ ਬੀ ਪਲਾਟ ਇਹਨੂੰ ਅਲਾਟ ਕਰ ਦਿਓ ਔਰ ਲਗਾਤਾਰ ਜਿਹੜੀ ਅਰਨੈਸਟ ਮਨੀ ਆ ਅਰਨੈਸਟ ਮਨੀ ਵੀ ਇੱਕੋ ਖਾਤੇ 'ਚ ਪੇੜ ਹੋਈ ਆ ਔਰ ਲਗਾਤਾਰ ਲੰਬਾ ਸਮਾਂ 10-10 ਸਾਲ 11-11 ਸਾਲ 15-15 ਸਾਲ ਉਹ ਪਲਾਟ ਜਿਹੜੇ ਹੈਗੇ ਨੇ ਹੋਲਡ ਕੀਤੇ ਗਏ ਸੀ ਰੱਖੇ ਗਏ ਸੀ ਤਾਂ ਕਿ ਜਦੋਂ ਕੋਈ ਚੰਗਾ ਗਾਹਕ ਮਿਲ ਗਿਆ ਜਦੋਂ ਕੋਈ ਪੈਸੇ ਦੇਣ ਵਾਲਾ ਗਾਹਕ ਮਿਲ ਗਿਆ ਤਾਂ ਉਹਦੇ ਖਾਤੇ 'ਚ ਤਬਦੀਲ ਕਰ ਦਿੱਤੇ ਜਾਂਦੇ ਸੀ ਉਹਨੂੰ ਅਲਾਟ ਕਰ ਦਿੱਤਾ ਜਾਂਦਾ ਸੀਗਾ ਸੋ ਇਹ ਬਹੁਤ ਵੱਡਾ ਫਰਾਡ ਹੈਗਾ ਸੋ ਇਸ ਤੋਂ ਬਿਨਾਂ ਆਮ ਆਦਮੀ ਪਾਰਟੀ ਮੰਗ ਕਰਦੀ ਆ ਕਿ ਰਾਹੁਲ ਭੰਡਾਰੀ ਜੀ ਆਮ ਆਦਮੀ ਪਾਰਟੀ ਮੰਗ ਕਰਦੀ ਹੈ ਕਿ ਰਾਹੁਲ ਭੰਡਾਰੀ ਜੀ ਜਿਹੜੇ 3 ਮੈਂਬਰੀ ਕਮੇਟੀ ਦੇ ਮੈਂਬਰ ਨੇ ਉਸਦੇ ਹੈੱਡ ਨੇਗੇ ਉਹਨਾਂ ਦੀ ਜਿਹੜੀ ਭੂਮਿਕਾ ਉਹਨਾਂ ਦੀ ਭੂਮਿਕਾ ਸ਼ੱਕ ਦੇ ਘੇਰੇ 'ਚ ਆ ਔਰ CM ਸਾਹਿਬ ਦਾ ਆਫਿਸ ਉਹ ਵੀ ਸ਼ੱਕ ਦੇ ਘੇਰੇ 'ਚ ਆ ਕਿ ਇਹਨਾਂ ਸਾਰੇ ਵਿਅਕਤੀਆਂ ਨੇ ਮਿਲ ਕੇ ਜਿਹੜੀ ਹੈਗੀ ਆ ਐਡੇ ਵੱਡੇ ਫਰਾਡ ਨੂੰ ਕਲੀਨ ਚਿੱਟ ਦਿੱਤੀ ਆ ਜਿਹੜਾ ਜਿਹਦਾ ਕਿ ਅਜੇ ਤੱਕ ਬਹੁਤ ਸਾਰੇ ਪਲਾਟ ਜਿਹੜੇ ਹੈਗੇ ਨੇ ਉਹ ਜਾਂਚ ਦਾ ਵਿਸ਼ਾ ਹੀ ਨਹੀਂ ਬਣੇ ਜਿਨ੍ਹਾਂ ਦਾ ਅਜੇ ਤੱਕ ਇਹੀ ਨਹੀਂ ਪਤਾ ਮੈਂ ਤਾਂ ਮੀਡੀਆ ਕਰਮੀ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਾ ਕੇ ਸਾਤੋਂ ਕਾਪੀ ਲੈ ਲਓ ਜਾ ਕੇ ਉਹਨਾਂ ਪਲਾਟਾਂ ਦੀ ਜਾਂਚ ਕਰੋ ਵੀ ਉਹਨਾਂ ਦੇ ਮਾਲਕ ਕੌਣ ਨੇ ਤੁਹਾਨੂੰ ਮਾਲਕ ਨਹੀਂ ਲੱਭਣੇ ਹਾਲੇ ਵੀ ਟਿਲ ਟੂਡੇ ਹਜੇ ਤੱਕ ਤੁਹਾਨੂੰ ਉਹਨਾਂ ਦੇ ਮਾਲਕ ਨਹੀਂ ਲੱਭਣੇ ਵੀ ਕੌਣ ਮਾਲਕ ਹੈ ਇਹਦਾ ਕੌਣ ਕਿੱਥੇ ਬੈਠਾ ਕੌਣ ਦਾ ਪ੍ਰੋਪਰਾਈਟਰ ਆ ਕੌਣ ਦਾ ਹਿੱਸੇਦਾਰ ਆ ਕੌਣ ਇਹਦੇ 'ਚ ਕੰਮ ਕਰੂਗਾ ਕੌਣ ਇਹਦਾ ਮੈਨੂਫੈਕਚਰਿੰਗ ਕਰੂਗਾ ਇਸ ਪਲਾਟ ਦੇ ਵਿੱਚ ਸੋ ਮੇਰਾ ਕਹਿਣ ਦਾ ਭਾਵ ਆ ਹਜੇ ਤੱਕ ਜਿਹੜਾ ਇਹਦੀ ਜਾਂਚ ਜਿਹੜੀ ਹੈਗੀ ਇਹਦੇ ਵਿੱਚ CM ਸਾਹਿਬ ਦੇ ਆਫਿਸ ਦੇ ਜਿਹੜੇ ਹੈਗੇ ਨੇ ਆਫੀਸਰ ਸਾਹਿਬਾਨ ਔਰ ਰਾਹੁਲ ਭੰਡਾਰੀ ਦੀ ਜਿਹੜਾ ਇਨਕੁਆਇਰੀ ਆ ਉਹ ਸ਼ੱਕ ਦੇ ਘੇਰੇ 'ਚ ਆਉਂਦੀ ਆ ਉਹਦੀ ਜਾਂਚ ਕਰਨੀ ਬਣਦੀ ਆ ਨਹੀਂ ਰਾਹੁਲ ਭੰਡਾਰੀ ਦੇ 2 ਹੋਰ ਮੈਂਬਰ ਨੇਗੇ ਇੱਕ ਦਾ ਨਾਮ ਰਜਤ ਅਗਰਵਾਲ ਜੀ ਨੇ ਇੱਕ ਮੈਂ ਤੀਜੇ ਦਾ ਨਾਮ ਨੀਲਮ ਅਸੀਂ ਕਹਿੰਦੇ ਪੂਰੀ ਜਿਹੜੀ ਹੋਲ ਕਮੇਟੀ ਆ ਹੋਲ ਕਮੇਟੀ ਰਾਹੁਲ ਭੰਡਾਰੀ ਹੈੱਡ ਨੇ ਬੀਂਗ ਏ ਹੈੱਡ ਉਹਨਾਂ ਦੀ ਪੂਰੀ ਜਿਹੜੀ ਕਮੇਟੀ ਆ ਉਹ ਵੀ ਬੜੇ ਸ਼ੱਕ ਦੇ ਘੇਰੇ 'ਚ ਆ ਕਿ ਉਹਨਾਂ ਨੇ ਐਡੇ ਵੱਡੇ ਫਰਾਡ ਨੂੰ ਕਿਵੇਂ ਕਲੀਨ ਚਿੱਟ ਦਿੱਤੀ ਜਿਹੜੀ ਕਿ ਥੋਰੋਲੀ ਇਨਕੁਆਇਰੀ ਹੋਈ ਸੀ ਜਿਹੜੀ ਬਹੁਤ ਲੰਬੀ ਇਨਕੁਆਇਰੀ ਹੋਈ ਸੀ ਕਿ ਵਿਜੀਲੈਂਸ ਬਿਊਰੋ ਨੇ ਇਕੱਲਾ ਤੱਥ ਇਕੱਲੇ ਮੈਂਬਰ ਬਾਰੇ ਇਕੱਲੀ ਪੇਮੈਂਟ ਕਿੱਥੋਂ ਆਈ ਆ ਸਿਰਫ ਤੇ ਸਿਰਫ ਇਹ ਗੱਲ ਕਹਿ ਦੇਣਾ ਜਾਂਚ ਦੇ ਵਿੱਚ ਕਿ ਇਨਕਮ ਟੈਕਸ ਦਾ ਜਾਂਚ ਦਾ ਵਿਸ਼ਾ ਗਾ ਜਦੋਂ ਇਹ ਆ ਗਏ ਵੀ ਇੰਨੀ ਅਮਾਊਂਟ ਇੱਥੇ ਕਿਵੇਂ ਟ੍ਰਾਂਸਫਰ ਹੋਈ ਇਹ ਗੱਲ ਕਹਿ ਦੇਣਾ ਰਾਹੁਲ ਭੰਡਾਰੀ ਦੀ ਜਿਹੜੀ ਕਮੇਟੀ ਆ ਵੀ ਇਹ ਜਾਂਚ ਦਾ ਵਿਸ਼ਾ ਨਹੀਂ ਇਹ ਤਾਂ ਸਿਰਫ ਤੇ ਸਿਰਫ ਇਨਕਮ ਟੈਕਸ ਦਾ ਵਿਸ਼ਾ ਗਾ ਸੋ ਮੈਂ ਸਮਝਦਾ ਕਿ ਉਹਨਾਂ ਦੀ ਜਿਹੜੀ ਆ ਭੂਮਿਕਾ ਉਹ ਵੀ ਸ਼ੱਕ ਦੇ ਘੇਰੇ 'ਚ ਆਉਂਦੀ ਆ ਅਤੇ ਆਮ ਆਦਮੀ ਪਾਰਟੀ ਮੰਗ ਕਰਦੀ ਆ ਕਿ ਜਿਹੜੇ ਵਿਅਕਤੀਆਂ ਦਾ ਨਾਮ ਉਸ ਰਿਪੋਰਟ ਆਇਆ ਸੀਗਾ ਜਿਹੜੇ ਵਿਅਕਤੀ ਦਾ ਨਾਮ ਵਿਜੀਲੈਂਸ ਬਿਊਰੋ 'ਚ ਕਮੇਟੀ 'ਚ ਆਇਆ ਸੀਗਾ ਉਹਨਾਂ ਵਿਅਕਤੀਆਂ ਦੀ ਰਿਪੋਸਟਾਂ ਤੋਂ ਤੁਰੰਤ ਲਾਂਭੇ ਕਰਨਾ ਚਾਹੀਦਾ ਔਰ ਜਿਹੜਾ ਪੂਰਾ ਰਿਕਾਰਡ ਆ ਡਿਪਾਰਟਮੈਂਟ ਦਾ ਸੀਲ ਕਰਨਾ ਚਾਹੀਦਾ ਔਰ ਜਿਹੜੀ ਜਾਂਚ ਆ ਉਹ CBI ਨੂੰ ਸੌਂਪਣੀ ਚਾਹੀਦੀ ਆ ਔਰ ਜਿਹੜੀ ਨਿਗਰਾਨੀ ਆ ਜਿਵੇਂ ਮੈਂ ਪਹਿਲਾਂ ਮੰਗ ਕੀਤੀ ਸੀ ਕਿ CBI ਜਿਹੜੀ ਜਾਂਚ ਦੀ ਨਿਗਰਾਨੀ ਆ ਉਹ ਹਾਈ ਕੋਰਟ ਦਾ ਸਿਟਿੰਗ ਜੱਜ ਕਰੇ ਔਰ ਦੂਜਾ ਇਹ ਟਾਈਮ ਬਾਉਂਡ ਕਰੇ ਜੇਕਰ ਇਹ ਰਿਪੋਰਟ ਜਿਹੜੀ ਆ ਜਾਂਚ 10 ਅਕਤੂਬਰ ਤੱਕ ਇਹਦੀ ਜਾਂਚ CBI ਨੂੰ ਨਾ ਸੌਂਪੀ ਤਾਂ ਆਮ ਆਦਮੀ ਪਾਰਟੀ ਸਮੁੱਚੀ ਜਿਹੜੀ ਹੈਗੀ ਆ ਹਾਈ ਕੋਰਟ ਦਾ ਦਰਵਾਜ਼ਾ ਖੜਕੜਾਊਗੀ ਔਰ ਹਾਈ ਕੋਰਟ ਦੇ ਵਿੱਚ ਜਾ ਕੇ ਹਾਈ ਕੋਰਟ ਦੇ ਸਾਹਮਣੇ ਤੱਥ ਰੱਖੂਗੀ ਕਿਸ ਤਰ੍ਹਾਂ ਪੰਜਾਬ ਦੇ ਨੌਜਵਾਨਾਂ ਲਈ ਰਾਖਵੀਂ ਰੱਖੀ ਗਈ ਜਿਹੜੀ ਜ਼ਮੀਨ ਸੀ ਜਾਂ ਪਲਾਟ ਕੱਟੇ ਗਏ ਸੀ ਕਿਸ ਤਰ੍ਹਾਂ ਉਹਦੇ ਉੱਤੇ ਜਿਹੜੇ ਅਫਸਰ ਸਾਹੀ ਨੇ ਕਬਜ਼ਾ ਕੀਤਾ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਬਹੁਤ ਵੱਡਾ ਇਹ ਫਰਾਡ ਹੋਇਆ ਗਾ।
ਸੋ ਦੂਜੀ ਸਭ ਤੋਂ ਜਿਹੜੀ ਜਿਹੜੇ ਪੰਜਾਬ ਦੇ ਮਿਨਿਸਟਰ ਨੇ ਇੰਡਸਟਰੀਅਲ ਮਿਨਿਸਟਰ ਨੇਗੇ ਉਹ ਵੀ ਆਪਣਾ ਰੁਖ ਸਪਸ਼ਟ ਕਰਨ ਨਹੀਂ ਉਹ ਅਸਤੀਫਾ ਦੇਣ ਕਿਉਂਕਿ ਹਜੇ ਤੱਕ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ ਹੈਗਾ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਕਿਉਂਕਿ ਉਹਨਾਂ ਦੇ ਨੱਕ ਥੱਲੇ ਐਡਾ ਵੱਡਾ ਘਪਲਾ ਹੋਇਆਗਾ ਉਹਨਾਂ ਨੇ ਕੋਈ ਹਜੇ ਤੱਕ ਕੋਈ ਸਟੇਟਮੈਂਟ ਦਿੱਤੀ ਆ ਜਿਹੜੀ ਇੱਕ ਬੜੀ ਛੋਟੀ ਜਿਹੀ ਰਿਪੋਰਟ ਜਿਹੜੀ ਹੈ ਜਿਹਦੇ ਵਿੱਚ ਇੱਕ ਲਿਖਤਾ ਕਿ ਸੈਕਸ਼ਨ ਨਿਜ਼ਮ 1970 ਦੇ 8 ਦੇ ਅਧੀਨ ਜਿਹੜੀ ਸਜ਼ਾ ਦਿੱਤੀ ਜਾਵੇ ਯਾਨੀ ਕਿ ਡਿਪਾਰਟਮੈਂਟਲ ਸਜ਼ਾ ਕੀ ਹੋਣੀ ਹੈ ਵੱਧ ਤੋਂ ਵੱਧ ਇੱਕ ਇੰਕਰੀਮੈਂਟ ਕੱਟ ਦਿਓ ਦੋ ਇੰਕਰੀਮੈਂਟ ਕੱਟ ਦਿਓ ਜਦਕਿ ਸਾਰੇ ਜਿਹੜੇ ਅਧਿਕਾਰੀ ਨੇਗੇ ਇਹ ਰਿਟਾਇਰਮੈਂਟ ਦੇ ਨੇੜੇ ਬੈਠੇ ਨੇ ਔਰ ਲਗਭਗ ਜਿੰਨਾ ਕੁ ਮੈਨੂੰ ਪਤਾ ਕੋਈ 25 ਸਾਲ ਤੋਂ ਇੱਕੋ ਜਗ੍ਹਾ ਤੇ ਪੋਸਟਿੰਗਾਂ ਕੋਈ 30 ਸਾਲ ਤੋਂ ਇੱਕੋ ਜਗ੍ਹਾ ਤੇ ਪੋਸਟਿੰਗਾਂ ਸੋ ਮੇਰਾ ਕਹਿਣ ਦਾ ਬਾਬਾ ਇਸ ਡਿਪਾਰਟਮੈਂਟ ਦੇ ਵਿੱਚ ਬਹੁਤ ਵੱਡੀ ਲੁੱਟ ਹੋਈ ਆ ਆਮ ਲੋਕਾਂ ਦੀ ਜਿੱਥੇ ਲੁੱਟ ਹੋਈ ਆ ਉੱਥੇ ਨਾਲ ਦੀ ਨਾਲ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਬਹੁਤ ਭਾਰੀ ਖਜ਼ਾਨਾ ਲੁੱਟਿਆ ਗਿਆ ਹੈਗਾ ਪੰਜਾਬ ਸਰਕਾਰ ਨੂੰ ਬਹੁਤ ਵੱਡਾ ਲਾਸ ਹੋਇਆ ਗਿਆ ਇੱਕ ਪਾਸੇ ਸਰਕਾਰ ਕਹਿ ਰਹੀ ਆ ਕਿ ਪੰਜਾਬ ਦਾ ਸਰਕਾਰ ਦਾ ਖਜ਼ਾਨਾ ਖਾਲੀ ਆ ਸਰਕਾਰ ਕਹਿ ਰਹੀ ਆ ਬਾਰ ਬਾਰ ਮਨਪ੍ਰੀਤ ਸਿੰਘ ਬਾਦਲ ਜੀ ਸੀਐਮ ਸਾਹਿਬ ਬਾਰ ਬਾਰ ਇਹ ਕਹਿ ਰਹੇ ਨੇ ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਆ ਦੂਜੇ ਪਾਸੇ ਐਡੇ ਐਡੇ ਵੱਡੇ ਘਪਲੇ ਹੋ ਰਹੇ ਨੇ ਜਦਕਿ ਉਹਨਾਂ ਘਪਲਿਆਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਸੋ ਅਸੀਂ ਆਮ ਆਦਮੀ ਪਾਰਟੀ ਮੰਗ ਕਰਦੀ ਹੈ ਕਿ ਇਹਦੀ ਜਿਹੜੀ ਆ ਸੀਬੀਆਈ ਦੀ ਇਨਕੁਆਇਰੀ ਹੋਵੇ ਜਾਂਚ ਹੋਵੇ ਔਰ ਜਿਹੜੇ ਅਧਿਕਾਰੀ ਨੇਗੇ ਉਹਨਾਂ ਦੇ ਖਿਲਾਫ ਤੁਰੰਤ ਜਿਹੜਾ ਹੈਗਾ ਉਹਨਾਂ ਨੂੰ ਆਪਦੇ ਅਹੁਦਿਆਂ ਤੋਂ ਪਾਸੇ ਕਰਨਾ ਚਾਹੀਦਾ ਔਰ ਕਾਰਡ ਸੀਲ ਕਰਨਾ ਚਾਹੀਦਾ ਕਿਉਂਕਿ ਮੈਨੂੰ ਆਪਦੇ ਸੋਰਸਾਂ ਤੋਂ ਪਤਾ ਲੱਗਿਆ ਕਿ ਹੁਣ ਵੀ ਲਗਾਤਾਰ ਜਿਹੜਾ ਹੈਗਾ ਜਿਹੜਾ ਲਗਾਤਾਰ ਜਿਹੜੇ ਡਾਕੂਮੈਂਟ ਨੇ ਉਹਨਾਂ ਦੇ ਨਾਲ ਲਗਾਤਾਰ ਟੈਂਪਰਿੰਗ ਹੋ ਰਹੀ ਆ ਲਗਾਤਾਰ ਛੇੜਛਾੜ ਹੋ ਰਹੀ ਆ ਲਗਾਤਾਰ ਉਹਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਜਿਹੜੇ ਲੋਟੀ ਨੇ ਉਹਨਾਂ ਦੇ ਨਾਮ ਬਦਲੇ ਜਾ ਰਹੇ ਨੇ ਉਹਨਾਂ ਨੂੰ ਚੇਂਜ ਕੀਤਾ ਜਾ ਰਿਹਾ ਅਰਨੈਸ ਮਨੀ ਕਿੱਥੋਂ ਆਈ ਕਿੱਥੋਂ ਨਹੀਂ ਆ ਰਹੀ ਸੋ ਇਹ ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈਗਾ ਇਹ ਅਲਰਟ ਜਿਹੜੇ ਹੈਗੇ ਨੇ ਕੋਈ 2001 'ਚ ਹੋਇਆ ਕੋਈ 2004 'ਚ ਹੋਇਆ ਕੋਈ 2006 'ਚ ਹੋਇਆ ਡਿਫਰੈਂਟ ਸਮੇਂ ਤੇ ਅਲਰਟ ਹੋਏ ਡਿਫਰੈਂਟ ਸਮੇਂ ਤੇ ਅਲਰਟ ਹੋਏ ਅਰਨੈਸਟ ਮਨੀ ਲੈ ਲਈ ਗਈ ਹੈ ਅਰਨੈਸਟ ਮਨੀ ਲੈ ਕੇ ਰੱਖ ਲਈ ਗਈ ਹੈ ਇੱਕੋ ਵਿਅਕਤੀ ਕੰਟੀਨਿਊ ਚੱਲ ਰਿਹਾ ਇਹ ਕੰਟੀਨਿਊ ਚੱਲ ਰਿਹਾ ਮੇਰਾ ਕਹਿਣ ਦਾ ਭਾਵ ਆ ਟਿਲ 2018 ਇੱਕ ਮਿੰਟ ਮੈਂ ਰਿਪਲਾਈ ਕਰਦਾ ਮੈਂ 18 ਤੱਕ ਜਿਹੜੇ ਵੀ ਹੋ ਰਹੇ ਨੇ ਉਹ 'ਚ ਕੀ ਆ ਇੱਕ ਬੰਦਾ ਅਰਨੈਸਟ ਮਨੀ ਅਪਲਾਈ ਕਰੀ ਜਾਂਦਾ ਉਸ ਤੋਂ ਬਾਅਦ ਜਦੋਂ 10 ਲੱਖ ਦਾ ਪਲਾਟ ਆ ਉਹਨੂੰ ਕੋਈ ਕੈਂਸਲ ਨਹੀਂ ਕੀਤਾ ਜਾਂਦਾ ਲਗਾਤਾਰ ਉਸ ਪਲਾਟ ਨੂੰ 10 ਸਾਲ ਲਈ 5 ਸਾਲ ਲਈ ਹੋਲਡ ਕਰਕੇ ਡਿਪਾਰਟਮੈਂਟ ਦੇ ਅਧਿਕਾਰੀ ਰੱਖ ਲੈਂਦੇ ਨੇ ਜਦੋਂ ਉਹਨਾਂ ਨੂੰ ਕੋਈ ਚੰਗਾ ਅਧਿਕਾਰੀ ਮਿਲ ਜਾਂਦਾ ਤੇ ਉਹਦੇ ਡਾਕੂਮੈਂਟ ਚੇਂਜ ਕਰਕੇ ਸਾਰਾ ਹੈਗਾ ਚੰਗਾ ਗਾਹਕ ਮਿਲ ਜਾਂਦਾ ਹੈਗਾ ਕੋਈ ਜਿਹੜਾ ਜਿਹੜਾ ਪਲਾਟ ਜਿਹਦੀ ਕੀਮਤ ਬਾਜ਼ਾਰ ਦੇ ਵਿੱਚ ਕਈ ਇਸ ਤਰ੍ਹਾਂ ਦੇ ਪਲਾਟ ਨੇ ਜਿਹਦੀ ਕੀਮਤ 40 ਤੋਂ ਲੈ ਕੇ 50 ਕਰੋੜ ਰੁਪਇਆ ਵੀ ਹੋਊਗੀ ਉਹ ਵੀ ਜਿਹੜਾ ਹੈਗਾ 2-2 4-4 ਕਰੋੜ ਰੁਪਏ ਦਿੱਤੇ ਜਾ ਰਹੇ ਨੇ ਸੋ ਬਹੁਤ ਵੱਡਾ ਪੰਜਾਬ ਸਰਕਾਰ ਨੂੰ ਚੂਨਾ ਲੱਗ ਰਿਹਾ ਔਰ ਪੰਜਾਬ ਸਰਕਾਰ ਦੇ ਅਧਿਕਾਰੀ ਬਿਲਕੁਲ ਚੁੱਪ ਨੇ ਔਰ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਉਹਨਾਂ ਦੀ ਰਹਿਨਮਾਈ ਹੇਠ ਇੱਕ ਇਹ ਜਿਹੜਾ ਬਹੁਤ ਵੱਡਾ ਜਾਲਸਾਜ਼ੀ ਦਾ ਧੰਦਾ ਚੱਲ ਰਿਹਾ ਹੈਗਾ ਸੋ ਇਹਨਾਂ ਜਿਹੜੇ ਜਿਹੜੇ ਵਿਅਕਤੀਆਂ ਦੇ ਨਾਂ ਆਏ ਨੇ ਜਿਹੜੇ ਬਿਜ਼ਨਸ ਇਹਨਾਂ ਸਾਰੇ ਵਿਅਕਤੀਆਂ ਜੇਕਰ ਤੁਸੀਂ ਪ੍ਰੋਪਰਟੀ ਅਟੈਚ ਕਰੇ ਪੰਜਾਬ ਸਰਕਾਰ ਜੋ ਸੀਬੀਆਈ ਨੂੰ ਜਾਂਚ ਜਾਊਗੀ ਤਾਂ ਇਹਨਾਂ ਦੀ ਪ੍ਰੋਪਰਟੀ ਅਟੈਚ ਕਰਨੀ ਬਣਦੀ ਹੈ ਕਿਉਂਕਿ ਬਹੁਤ ਵੱਡਾ ਘਪਲਾ ਗਾ ਇਹਨਾਂ ਲੋਕਾਂ ਨੇ ਕਿਤੇ ਕਿਸੇ ਦੇ ਮੈਨੂੰ ਜਿੱਦਕ ਪਤਾ ਲੈ 500 ਕਰੋੜ ਦੀ ਪ੍ਰੋਪਰਟੀ ਕਿਸੇ ਅਧਿਕਾਰੀ ਦੀ ਕਿਸੇ ਦੀ 1000 ਕਰੋੜ ਦੀ ਪ੍ਰੋਪਰਟੀ ਆ ਸੋ ਇੱਕ ਪਾਸੇ ਤਾਂ ਇਹ ਲੰਗੂਣੀ ਤਨਖਾਹ ਤੇ ਪੰਜਾਬ ਕੰਮ ਕਰ ਰਿਹਾ ਦੂਜੇ ਪਾਸੇ ਇੱਥੇ ਪ੍ਰੋਪਰਟੀ ਕਿੱਥੋਂ ਆਈਆਂ ਸੋ ਇਸ ਕਰਕੇ ਮੈਂ ਇਹੀ ਮੰਗ ਕਰਦਾ ਕਿ ਇਹਦੀ ਜਿਹੜੀ ਆ ਸੀਬੀਆਈ ਜਾਂਚ ਕਰੇ ਮੈਂ ਬਾਜਵਾ ਸਾਹਿਬ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਿਹੜੀ ਬੜੀ ਬੜੀ ਸਪਸ਼ਟ ਆ ਕਿ ਜਿਹੜੇ ਤੁਸੀਂ ਰੈਂਡਮਲੀ ਉਹਨਾਂ ਨੇ ਚੱਕੇ ਸਿਰਫ ਥੋੜ੍ਹੇ ਜਿਹੇ ਪਲਾਟ ਚੱਕੇ ਸੀਗੇ ਪਰ ਲੇਕਿਨ ਮੈਂ ਇਕੱਲੇ ਮੋਹਾਲੀ ਦੇ ਆਹ ਜਿਹੜੇ ਪਲਾਟ ਦਿੱਤੇ ਨੇ ਇਸ ਤੋਂ ਬਿਨਾਂ ਪੰਜਾਬ ਵਿੱਚ ਹੋਰ ਬਹੁਤ ਸਾਰੇ ਪਲਾਟ ਨੇ ਆਹ ਪਲਾਟਾਂ ਦੀ ਕੋਈ ਜਾਂਚ ਨਹੀਂ ਹੋਈ ਇਹਨਾਂ ਦਾ ਕੋਈ ਨਹੀਂ ਪਤਾ ਕੌਣ ਇਹਦਾ ਮਾਲਕ ਆ ਕਿਹਨੂੰ ਅਲਾਟ ਹੋਏ ਨੇ ਕਿਹੜਾ ਕੌਣ ਇਹਦੀ ਫੀਸ ਭਰੂਗਾ ਕੌਣ ਦੀ ਡਿਫਾਲਟਰ ਦੀ ਫੀਸ ਭਰੂਗਾ ਮਤਲਬ ਇਹ ਬਹੁਤ ਵੱਡਾ ਇੱਕ ਜਾਂਚ ਦਾ ਵਿਸ਼ਾ ਪੂਰੇ ਪੰਜਾਬ ਵਿੱਚ ਸੈਂਕੜੇ ਦੀ ਤਾਦਾਦ ਵਿੱਚ ਇਹ ਜਿਹੜੇ ਪਲਾਟ ਨੇ ਇਹ ਪੰਜਾਬ ਵਿੱਚ ਜਾਰੀ ਹੋਏ ਹੋਏ ਨੇਗੇ ਸੋ ਮੈਂ ਸਮਝਦਾ ਕਿ ਸੀਐਮ ਸਾਹਿਬ ਨੂੰ ਫਰਾਕ ਦਿਲ ਦਿਖਾਉਣੀ ਚਾਹੀਦੀ ਆ ਸੀਐਮ ਨੂੰ ਸਾਹਿਬ ਨੂੰ ਥੋੜ੍ਹੀ ਬਹੁਤੀ ਵੀ ਇਮਾਨਦਾਰੀ ਦਿਖਾਉਣੀ ਚਾਹੀਦੀ ਆ ਪੰਜਾਬ ਦਾ ਖਜ਼ਾਨਾ ਭਰਨ ਦੇ ਲਈ ਕਿਉਂਕਿ ਖਜ਼ਾਨਾ ਪੰਜਾਬ ਦਾ ਸੀਐਮ ਸਾਹਿਬ ਬਾਰ ਬਾਰ ਕਹਿ ਰਹੇ ਨੇ ਖਾਲੀ ਆ ਥੋੜ੍ਹੀ ਜਿਹੀ ਵੀ ਇਮਾਨਦਾਰੀ ਦਿਖਾਉਣ ਸੀਐਮ ਸਾਹਿਬ ਔਰ ਮੈਂ ਸਮਝਦਾ ਇਸ ਫਰਾਡ ਦੇ ਨੂੰ ਕੱਢਣ ਦੇ ਨਾਲ ਹੀ ਪੰਜਾਬ ਦਾ ਬਹੁਤ ਸਾਰਾ ਖਜ਼ਾਨਾ ਭਰ ਸਕਦਾ ਇੱਕ ਡਿਪਾਰਟਮੈਂਟ ਦਾ ਫਰਾਡ ਹੈਗਾ ਇਹ ਜਿਹੜਾ 2001 ਤੋਂ ਲੈ ਕੇ 2004 ਤੱਕ ਤਾਂ ਜਿਹੜੇ ਹੈਗਾ ਇਹ ਜਿਹੜੇ ਡਿਪਾਰਟਮੈਂਟ ਦੇ ਅਧਿਕਾਰੀ ਸੀ ਇਹ ਬਤੌਰ ਜਿਹੜਾ ਹੈਗਾ ਏਜੰਟ ਕੰਮ ਕਰਦੇ ਸੀ ਬਤੌਰ ਦਲਾਲ ਕੰਮ ਕਰਦੇ ਸੀਗੇ ਦੱਸਦੇ ਸੀ ਵੀ ਆਹ ਪਲਾਟ ਖਾਲੀ ਹੋ ਗਿਆ ਜਾਂ ਦੇ ਸਕਦੇ ਹਾਂ 2004 ਤੋਂ ਬਾਅਦ ਜਿਹੜਾ ਹੈ ਕੰਟੀਨਿਊ ਉਦੋਂ ਵੀ ਕੈਪਟਨ ਸਾਹਿਬ ਦੀ ਸਰਕਾਰ ਸੀਗੀ 2002 ਤੋਂ ਲੈ ਕੇ 2007 ਤੱਕ ਕੈਪਟਨ ਸਾਹਿਬ ਦੀ ਸਰਕਾਰ ਰਹੀ ਆ ਇਹ ਉਸ ਸਮੇਂ ਦਾ ਕਪੜਾ ਗਾ ਉਸ ਸਮੇਂ ਤੋਂ ਲਗਾਤਾਰ ਜਾਰੀ ਹੈ ਕੰਟੀਨਿਊ ਆ ਕਿਉਂਕਿ ਉਹ ਅਧਿਕਾਰੀ ਨਾ ਤਾਂ ਹੁਣ ਵੀ ਨਹੀਂ ਬਦਲੇ ਗਏ ਵਿਜੀਲੈਂਸ ਬਿਊਰੋ ਦੀ ਜਾਂਚ ਆਉਣ ਤੋਂ ਬਾਅਦ ਐਡੀ ਵੱਡੀ ਜਾਂਚ ਰਿਪੋਰਟ ਆਉਣ ਤੋਂ ਬਾਅਦ
ਉਹ ਅਧਿਕਾਰੀ ਹਾਲੇ ਤੱਕ ਨਹੀਂ ਬਦਲੇ ਗਏ, ਹਾਲੇ ਤੱਕ ਵੀ ਉਹਨਾਂ ਪੋਸਟਾਂ ਦੇ ਜਿਹੜੇ ਹੈਗੇ ਨੇ ਉਹ ਬਿਰਾਜਮਾਨ ਨੇ, ਹਜੇ ਤੱਕ ਵੀ ਉਹਨਾਂ ਪੋਸਟਾਂ ਨੂੰ ਇੰਜੋਏ ਕਰ ਰਹੇ ਨੇਗੇ। ਸੋ ਸਾਡੀ ਇਹੀ ਮੰਗ ਹੈ ਕਿ ਸਭ ਤੋਂ ਪਹਿਲਾਂ ਤੁਰੰਤ ਉਹਨਾਂ ਅਧਿਕਾਰੀਆਂ ਨੂੰ ਰਿਲੀਵ ਕੀਤਾ ਜਾਵੇ, ਉਹਨਾਂ ਦੀ ਜਿਹੜਾ ਰਿਕਾਰਡ ਆ ਡਿਪਾਰਟਮੈਂਟ ਦਾ ਉਹ ਸੀਲ ਕੀਤਾ ਜਾਵੇ, ਨਹੀਂ ਲਗਾਤਾਰ ਜਿਹੜਾ ਹੈਗਾ ਉਹਦੇ ਐਡਜਸਟਮੈਂਟ ਹੋ ਰਹੀ ਆ, ਲਗਾਤਾਰ ਉਹਨੂੰ ਹੈਗਾ ਟੈਂਪਰਿੰਗ ਉਸ ਰਿਕਾਰਡ ਦਾ ਹੋ ਰਹੀ ਹੈ, ਕਿਉਂਕਿ ਇਹ ਰਿਕਾਰਡ ਜਿਹੜਾ ਹੈਗਾ ਇਹ ਰਿਕਾਰਡ ਜਿਹੜਾ ਪੁਰਾਣਾ ਰਿਕਾਰਡ ਆ ਇਹ ਮੈਨੂਅਲ ਰਿਕਾਰਡ ਆ, ਇਹ ਹੱਥਾਂ ਨਾਲ ਲਿਖਤ ਰਿਕਾਰਡ ਆ, ਇਹਦੇ ਵਿੱਚ ਛੇੜਛਾੜ ਹੋ ਸਕਦੀ ਆ। ਸੋ ਲਗਾਤਾਰ ਹੋ ਰਹੀ ਆ। ਸੋ ਮੇਰੀ ਇਹੀ ਵਾਰ ਵਾਰ ਮੰਗ ਆ ਕਿ ਸੀਵੇ ਜਾਂਚ ਕਰੇ, ਨਹੀਂ ਆਮ ਆਦਮੀ ਪਾਰਟੀ ਜਿਹੜਾ ਹੈਗਾ ਹਾਈਕੋਰਟ ਦਾ ਦਰਵਾਜ਼ਾ ਖੜਕਾਊਗੀ। ਸਿਰਫ 10% ਬਿਲਕੁਲ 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 10% ਅਰਨਸ ਬਣੀ, ਓਨਲੀ 10% ਅਰਨਸ ਹੀ ਬਣਨ ਨਾਲ ਜਿਹੜਾ ਪਲਾਟ ਉਸ ਸਮੇਂ ਅੱਜ ਤੋਂ 2001 ਚ ਮੰਨ ਲਓ 1000 ਰੁਪਏ ਗੱਜ ਸੀਗਾ, ਉਹਦੀ ਅਰਨਸ ਬਣੀ ਕਿੰਨੀ ਬਣੀ? ਟੋਟਲ ਪਲਾਟ ਦੀ 1 ਲੱਖ ਬਣੀ ਜਾਂ 50,000 ਬਣੀ? ਉਹ ਅਰਨਸ ਬਣੀ ਲੈ ਕੇ, ਉਹ ਟੋਟਲ ਅਰਨਸ ਬਣੀ ਲੈ ਕੇ ਪਲਾਟ ਬੁੱਕ ਕਰਕੇ ਹੋਲਡ ਕਰਕੇ ਰੱਖਤਾ। ਨਾ ਤਾਂ ਇਹ ਕਿਹਾ ਵੀ ਇਸ ਬੰਦੇ ਨੇ ਇੰਡਸਟਰੀ ਯੂਨਿਟ ਚਾਲੂ ਨਹੀਂ ਕੀਤਾ, ਸਮਾਲ ਸਕੇਲ ਯੂਨਿਟ ਚਾਲੂ ਕਰਨਾ ਸੀ। ਉਹ ਲਗਾਤਾਰ 2011 'ਚ ਆ ਕੇ, 2012 'ਚ ਆ ਕੇ, ਉਹ ਦੁਬਾਰਾ ਆ ਕੇ 14 'ਚ ਆ ਕੇ ਜਿਹੜਾ ਹੈਗਾ ਉਹ ਲਗਾਤਾਰ 10 ਸਾਲ 11-11 ਸਾਲ 12-12 ਸਾਲ ਉਹ ਹੋਲਡ ਕਰਕੇ ਰੱਖੇ ਰਹੇ। ਨਾ ਤਾਂ ਪੰਜਾਬ ਸਰਕਾਰ ਦਾ ਜਿਹੜਾ ਰੈਵਨਿਊ ਲੋਸ ਹੋਇਆ, ਜਿਹੜਾ ਕਿ ਉਹਨਾਂ ਨੂੰ ਪਲੰਟੀ ਲੱਗਣੀ ਸੀ, ਜਦ ਕਿ ਤੁਸੀਂ ਮੋਹਾਲੀ 'ਚ ਇੰਡਸਟਰੀ ਤੁਸੀਂ ਜਿਹੜਾ ਹੈਗਾ ਰੈਜੀਡੈਂਸ਼ੀਅਲ ਏਰੀਆ ਚਲੇ ਜਾਓ ਤਾਂ ਉੱਥੇ ਮੈਨੂੰ ਲੱਗਦਾ ਵੀ ਹਰੇਕ 3 ਮਹੀਨਿਆਂ ਬਾਅਦ ਤੁਹਾਨੂੰ ਨੋਟਿਸ ਆ ਜਾਂਦਾ ਤੁਸੀਂ ਕਿਉਂ ਨਹੀਂ ਇੱਥੇ ਕੰਸਟਰਕਸ਼ਨ ਕੀਤੀ। ਇੱਥੇ ਕੋਈ ਲੰਬਾ ਸਮਾਂ ਕੰਸਟਰਕਸ਼ਨ ਨਹੀਂ ਹੋਈ, ਲੰਬਾ ਸਮਾਂ ਕਿਸੇ ਯੂਨਿਟ ਨੇ ਪ੍ਰੋਡਕਸ਼ਨ ਨਹੀਂ ਦਿੱਤੀ ਹੈਗੀ, ਲੰਬਾ ਸਮਾਂ ਕਿਸੇ ਵੀ ਯੂਨਿਟ ਦੀ ਪ੍ਰੋਡਕਸ਼ਨ ਸਰਟੀਫਿਕੇਟ ਨਹੀਂ ਲਿਆ ਗਿਆ। ਜੇਕਰ ਪ੍ਰੋਡਕਸ਼ਨ ਸਰਟੀਫਿਕੇਟ ਲਿਆ ਗਿਆ ਸਭ ਤੋਂ ਇੱਕ ਹੋਰ ਕਪੜਾ ਗਾ, ਪ੍ਰੋਡਕਸ਼ਨ ਸਰਟੀਫਿਕੇਟ ਵੀ ਜਾਲੀ ਲੈ ਗਏ ਨੇਗੇ। ਫਾਈਲਾਂ ਨੂੰ ਚੈੱਕ ਕਰ ਲਓ, ਉਹ ਯੂਨਿਟ ਜਿਹੜੇ ਹੈਗੇ ਨੇ ਜਿਹੜੇ ਦਿਖਾਏ ਗਏ ਨੇ ਚੱਲਦੇ ਨੇ ਉਹਨਾਂ ਦੇ ਪ੍ਰੋਡਕਸ਼ਨ ਸਰਟੀਫਿਕੇਟ ਵੀ ਅਸੀਂ ਆ ਜਿਹੜਾ ਪੈਨ ਬਣਾ ਰਹੇ ਜਾਂ ਕੁਛ ਬਣਾ ਰਿਹਾ ਉਹ ਵੀ ਜਾਲੀ ਨੇਗੇ, ਉਹ ਵੀ ਬਹੁਤ ਵੱਡੀ ਪੱਧਰ 'ਤੇ ਕਪੜਾ ਗਾ। ਮੈਂ ਇੱਥੇ ਲਿਖਤਾ ਰਜਿੰਦਰ ਸਿੰਘ ਸਾਨੂੰ ਮਿੱਠਾ ਸਿੰਘ ਫਲਾਣਾ, ਅਤੇ ਉਸ ਤੋਂ ਬਾਅਦ ਉਹਨੂੰ ਪਤਾ ਹੀ ਨਹੀਂ ਕੌਣ ਆ। ਇੱਕ ਇੱਥੇ ਜਾਂਚ ਆਇਆ ਸੀਗਾ, ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ, ਮੇਰਾ ਤਾਂ ਪਲਾਟ ਹੈ ਨਹੀਂ ਕੋਈ। ਇਸ ਜਾਂਚ ਦੇ ਵਿੱਚ ਇਹ ਸਪਸ਼ਟ ਹੋਇਆ, ਇਹਦੇ ਵਿੱਚ ਆਇਆ ਗਾ, ਤੁਹਾਨੂੰ ਦੱਸ ਦਿੰਦੇ ਹਾਂ ਵੀ ਮੈਂ ਤਾਂ ਜਾਣਾ ਨਹੀਂ, ਨਾ ਹੀ ਮੈਂ ਕੋਈ ਉਹਦਾ ਉਹ ਲੈਣਾ ਗਾ, ਮੈਨੂੰ ਨਹੀਂ ਪਤਾ, ਮੇਰਾ ਕੋਈ ਸੰਬੰਧ ਨਹੀਂ ਪਲਾਟ ਨਾਲ। ਜਦੋਂ ਬੰਦਾ ਇਹ ਕਹਿ ਰਿਹਾ ਮੇਰਾ ਉਸ ਪਲਾਟ ਨਾਲ ਕੋਈ ਸੰਬੰਧ ਹੀ ਨਹੀਂ, ਮੈਂ ਉੱਥੇ ਕੋਈ ਅਰਨੈਸਮੈਂਟ ਨਹੀਂ ਕਰਾਈ, ਤਾਂ ਇੱਥੋਂ ਵੱਡੀ 420 ਕੀ ਹੋ ਰਹਾ, ਇਸ ਤੋਂ ਵੱਡੀ ਜਿਹੜੀ ਹੈਗੀ ਅੰਬੈਜਲਮੈਂਟ ਕੀ ਆ? ਸੋ ਇਹਦਾ ਮਤਲਬ ਪੰਜਾਬ ਸਰਕਾਰ ਇਹ ਹੋਰ ਕੁਛ ਵੇਟ ਕਰਦੀ ਹੈ ਵੀ ਹੋਰ ਕੁਛ ਚਾਹੀਦਾ ਉਹਨਾਂ ਨੂੰ? ਮੈਂ ਦੱਸ ਦਿੰਦਾ ਪਲਾਟ ਨੰਬਰ ਹੈਗਾ 394A, 2500 ਵਰਗ ਗਜ ਦਾ ਪਲਾਟ ਆ, 394A ਇੰਡਸਟਰੀਅਲ ਫੋਕਲ ਪੁਆਇੰਟ ਅੰਮ੍ਰਿਤਸਰ ਦੇ ਵਿੱਚ ਆ। ਇਹ ਗੁਰਤੇਜ ਇੰਡਸਟਰੀ ਨੂੰ ਅਲਾਟ ਹੋਇਆ ਸੀ। ਇਹ ਬੰਦੇ ਨੂੰ ਨੋਟਿਸ ਭੇਜਿਆ ਗਿਆ, ਇਹਨੇ ਨੋਟਿਸ ਲੈਣ ਤੋਂ ਇਨਕਾਰ ਕਰਤਾ, ਕਹਿੰਦਾ ਮੈਂ ਨਹੀਂ ਆਉਣਾ ਹੈਗਾ, ਮੇਰਾ ਕੋਈ ਸੰਬੰਧ ਨਹੀਂ ਹੈਗਾ। ਇਹ ਐਗਜ਼ਾਮਪਲ ਆ, ਮੈਂ ਸਮਝਦਾ ਜੇਕਰ ਕੋਈ ਪ੍ਰਾਈਵੇਟ ਬੰਦਾ, ਜੇਕਰ ਕੋਈ ਪ੍ਰਾਈਵੇਟ ਵਿਅਕਤੀ ਕਿਸੇ ਫਰਮ ਦੇ ਨਾਲ ਮਾੜਾ ਜਿਹਾ ਆਈ ਜਾਂ ਈ ਦਾ ਫਰਕ ਪੈ ਜਾਵੇ ਤਾਂ ਪੰਜਾਬ ਸਰਕਾਰ ਦੇ ਖਿਲਾਫ਼ ਮੁਕੱਦਮਾ 420/67-68 ਦਾ ਰਜਿਸਟਰ ਕਰਾਉਂਦੇ, ਤਾਂ ਇਦੋਂ ਵੱਡਾ ਹੋਰ ਸਬੂਤ ਕੀ ਚਾਹੀਦਾ ਪੰਜਾਬ ਸਰਕਾਰ ਨੂੰ? ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ ਜਾਣ ਬੁੱਝ ਕੇ ਇਹ ਕਰੋੜਾਂ ਰੁਪਏ ਦੇ ਹੋਏ ਘਪਲੇ ਨੂੰ ਦਬਾ ਰਹੀ ਆ, ਔਰ ਇਹਦੇ ਵਿੱਚ ਜਿਹੜਾ ਹੈਗਾ ਬੜਾ ਸਪਸ਼ਟ ਆ ਕਿ ਸੀਨੀਅਰ ਅਧਿਕਾਰੀ ਦਾ ਹਿੱਸਾਪਤੀ 'ਚ ਬਣਿਆ ਹੋਇਆ। ਦੇਖੋ ਜਿਹੜਾ ਤੁਸੀਂ ਦੱਸ ਰਹੇ ਹੋ, ਮੈਂ ਤਾਂ ਚੰਗੀ ਬਾਜਵਾ ਸਾਹਿਬ ਚੰਗੀ ਗੱਲ ਆ, ਅਤੇ ਤੁਸੀਂ ਜੇਕਰ ਤੁਸੀਂ ਕਲੀਅਰ ਕਰ ਦਿਓ ਵੀ ਕਿਹੜਾ ਉਹ ਐਡਵਾਈਜ਼ਰ ਹੈਗਾ। ਸੋ ਇਹ ਜ਼ਰੂਰ ਸਾਨੂੰ ਪਤਾ ਲੱਗਿਆ ਕਿ ਪੰਜਾਬ ਸਰਕਾਰ ਦੇ ਪੁਖਤਾ ਸੀਨੀਅਰ ਅਧਿਕਾਰੀ ਜਿਹੜੇ ਹੈਗੇ ਨੇਗੇ ਆ, ਜਾਂ CM ਸਾਹਿਬ ਦੇ ਜਿਹੜੇ ਐਡਵਾਈਜ਼ਰ ਜਿਹੜੇ ਹੈਗੇ ਨੇਗੇ, ਉਹਨਾਂ ਨੇ ਵੱਡੀਆਂ ਭਾਰੀ ਰਕਮਾਂ ਵਸੂਲ ਕਰਕੇ ਇਸ ਸਕੈਂਡਲ ਦਬਾਉਣ ਦੀ ਜਿਹੜੀ ਆ ਉਹ ਪ੍ਰਕਿਰਿਆ ਆਰੰਭੀ ਆ, ਔਰ ਉਸੇ ਤਹਿਤ ਆ ਰਿਪੋਰਟ ਆਈ ਆ। ਔਰ ਸੇਮ ਡੇ ਜਦੋਂ ਇੱਕ ਪਾਸੇ ਪ੍ਰੈਸ ਕਾਨਫਰੰਸ ਹੋ ਰਹੀ ਸਾਡੇ ਵੱਲੋਂ, ਉਸੇ ਸਮੇਂ ਜਿਹੜਾ ਹੈਗਾ ਰਾਹੁਲ ਭੰਡਾਰੀ ਜੀ ਨੇ ਅਤੇ ਉਹਦੇ ਸਾਥੀਆਂ ਨੇ ਰਿਪੋਰਟ ਪੇਸ਼ ਕੀਤੀ ਆ, ਜਿਹਦੇ ਵਿੱਚ ਬੜਾ ਤੁਸੀਂ ਦੇਖੋਗੇ ਪੜ੍ਹ ਕੇ ਕਿ ਬੜੀ ਵੇਗ ਰਿਪੋਰਟ ਆ, ਔਰ ਬੜਾ ਮਾਇਲਡ ਜਿਹਾ ਬੜਾ ਛੋਟਾ ਜਿਹਾ ਐਕਸ਼ਨ ਜਿਹੜਾ ਉਹਨਾਂ ਨੇ ਕੀਤਾ ਗਿਆ, ਜਦਕਿ ਇਹਦੇ ਵਿੱਚ ਐਡੇ ਵੱਡੀ ਭਾਰੀ ਧਾਂਦਲੀ ਹੋਈ ਆ। ਐਕਸ਼ਨ ਬਿਲਕੁਲ ਇਹ ਕਿਹਾ ਜਾਏਗਾ ਕਿ ਵਿਭਾਗੀ ਕਾਰਵਾਈ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹ ਘਪਲਿਆਂ ਨੂੰ, ਜਿਹੜੇ ਘਪਲੇਬਾਜ਼ ਨੇ ਉਹਨਾਂ ਨੂੰ ਪ੍ਰਮੋਟ ਕਰ ਰਹੀ ਆ, ਜਿਹੜੇ ਮਾਫੀਆ ਚਲਾ ਰਹੇ ਨੇ ਉਹਨਾਂ ਨੂੰ ਪ੍ਰਮੋਟ ਕਰ ਰਹੀ ਆ, ਜਿਹੜੇ ਪੰਜਾਬ ਨੂੰ ਲੁੱਟ ਰਹੇ ਉਹਨਾਂ ਨੂੰ ਪ੍ਰਮੋਟ ਕਰ ਰਹੀ ਆ, ਔਰ ਪੰਜਾਬ ਦੇ ਨੌਜਵਾਨ ਨੂੰ ਜਾਲੀ ਫਰਜ਼ੀ ਜਿਹੜੇ ਮੇਲੇ ਲਾ ਕੇ ਉੱਥੇ ਲੈ ਕੇ ਆਉਂਦੇ, ਤੁਹਾਨੂੰ ਕੰਪਨੀਆਂ 'ਚ ਰੱਖਾਂਗੇ ਪਰ ਲੇਕਿਨ ਜਿੱਥੇ ਰੁਜ਼ਗਾਰ ਦੇਣਾ ਗਾ ਉੱਥੋਂ ਬੇਰੁਜ਼ਗਾਰ ਕਰ ਰਹੀ ਹੈ। ਦੇਖੋ ਜਦੋਂ CBI ਜਾਂਚ ਕਰੂਗੀ,
जो सीवे जांच करूगी उदो पता लगेगा भी सीएम साहब का किहड़ा करीबी साथी सी किने कित्थे पैसे लै कित्थे इनवेस्ट किए क्योंकि ईडी का मामला सीवी का मामला ये उन्होंने देखना कि ट्रॉलिंग मनी कित्थों पैसा कित्थों आया गा कित्थों लिया गया देखो देखो सब तो पहला तो इस टाइम जो राहुल भंडारी की भूमिका बड़ी शक्की आ राहुल भंडारी जी ने आज जी रिपोर्ट दी आ जिद विजिलेंस जी ब्यूरो की जांच में बिल्कुल ही खत्म करता और विजिलेंस से कोई एक्शन लैण की बजाय सिर्फ माइल्ड एक्शन कहा गया कि विभागी कार्रवाई हो जाए जेकर वह मनते ने जेकर राहुल भंडारी जी मनते ने गे भी आह घपला होया गा आ टैंपरिंग हुई हैगी आ डाकूमेंट बदले गए ने आ लोग बदले गए ने आ पैसे कितों होर आए ने ਤਾਂ ਫਿਰ ਇਹਦੇ ਪਰਚਾ ਕਰਨ 'ਚ ਕੀ ਉਹਨਾਂ ਨੂੰ ਹਿੱਚ ਸੀਗੀ ਸੋ ਜੇਕਰ ਉਹਨਾਂ ਨੇ ਪਰਚਾ ਨਹੀਂ ਕੀਤਾ ਜੇਕਰ ਆ ਸਿੰਪਲ ਜੀ ਇੱਕ ਪਨਿਸ਼ਮੈਂਟ ਕਿਹਾ ਗਿਆ ਕਿ ਵਿਭਾਗੀ ਕਾਰਵਾਈ ਹੋਵੇ ਤਾਂ ਇੱਥੋਂ ਸਮਝਦੇ ਆ ਕਿ ਸੀਐਮ ਸਾਹਿਬ ਦੇ ਬੜੇ ਕਰੀਬੀ ਜਿਹੜੇ ਲੋਕ ਨੇ ਉਹ ਸ਼ਾਮਲ ਨੇ देखो इतना सानू इहदे बारे नहीं पता पर तुहानू पता हो सकदा किहड़े किहड़े अफसर की जांच चलती है पर सानू जिन्ना कि पता है जिहड़ी आ जांच रिपोर्ट साडे हत्थ च आ इस जांच रिपोर्ट तो बड़ा स्पष्ट आ कि जिहड़ा इह बहुत करोड़ी घोटाला सीगा इहदे उत्ते जिहड़ा हैगा सीएम साहब की जिहड़ी आ मैं समझदा उहदे उहदे ऑफिस की सहमति तो बिना यह रिपोर्ट नहीं आ सकती यह जिहड़ी रिपोर्ट आई आ क्योंकि सीएम साहब का ही ऑर्डर सीगा सीएम साहब ने इनकुआरी लई कहा सीगा वह इनकुआरी विजिलेंस ने की उस तों बाद रिपोर्ट आई जेकर रिपोर्ट में जरा ठंडे बस्ते पाया गया जेकर इस रिपोर्ट से सिर्फ छोटा जहा एक्शन सुजैस किया गया है कहा गया सिर्फ तो सिर्फ विभागी कार्रवाई तो इतों जरूर स्पष्ट आ कि सीएम साहब के ऑफिस के बंदे जरूर शामिल ने थैंक यू जी संविधान का उलंघन होया और एक पासे तो पंजाब सरकार ये कह रही है कि पंजाब सरकार का खजाना खाली आ पंजाब को मुलाजमान देने लिए पैसे नहीं पंजाब को गरीबा लोगों जी पेंशन स्कीम देने दे पैसे नहीं पंजाब को पंजाब को डिवेलप करने लिए पैसे नहीं है पंजाब खत्म हो रहा पंजाब का खजाना खाली है दूजे पासे छे व्यक्ति जोड़े है गे वो अनसैसरली जोड़े है उन्होंने एडे एडे पलंक अहदे देते एडे एडिया बड़ी बड़ी पोस्टा देती और पंजाब के उपर कि वाला जो बोझ पेगा सीएम साहब ने जोड़े पंजाब के मुख्यमंत्री साहब ने सबनों पता पूरे पंजाब सरकार को कम नहीं कर रहे बिल्कुल वेले मुख्यमंत्री ने सो वेले व्यक्ति जो जो कम ही नहीं कर रहे उन्होंने एडवाइजर की की लड़ा सो मैं समझना कि हाई कोर्ट जी है इन्ह सारू जो है वो शेक करूगी इन्ह सारू नियुक्तियां रद्द करूगी जेकर जेकर जाखड़ साहब ये कह रहे हैं जेकर जाखड़ साहब एक मिनट जेकर जाखड़ साहब ये कह रहे हैं कि सीएम साहब नूं तजर्बा नहीं है राजनीति करन दा जेकर सीएम साहब नूं काम नहीं चलाना आता भी छे जिहड़े हैगे ने जिहड़े कि मैं समझदा पहली या दूजी बार विधायक बने ने वो समझाउणगे तां इत्थों पता लगता कि पंजाब दा सीएम किन्ना निकम्मा गा किन्ना निखेधा गा चकदे टीवी नाल जुड़े रहन लई साडा चैनल सबसक्राइब करो वीडियो सब तो पहला देखने लई बैल आइकन ते क्लिक करना ना भुल्यो।